मैं सिमरन फैक्ट न्यूज बॉलीवुड चिंगार दिवस द्वारे सब का स्वागत कर दिया। गल करते हैं परिणीति चोपड़ा एंड राघव चड्ढा दी। तो दोवां दे व्याह नूं लै के ते उन्हां दी एंगेजमेंट नूं लै के काफ़ी अटकलां लगाईआं जा रहीआं सी। वैल हाल फिलहाल ये अफवाहां फैलदीआं दिखाई दित्तीआं कि दोवें शायद एक दूसरे नूं डेट कर रहे ने ते जल्द ही व्याह दे बंधन विच बच सकते ने। दोवां तों मीडिया ने कई बार सवाल पुछे पर दोवां ने इस नूं नज़रअंदाज कीता। हाल फिलहाल एक इंटरव्यू दे विच राघव चड्ढा ने पहली बार अपने ते परिणीति दे रिलेशन नूं लै के थोड़ी है चुप्पी। बॉलीवुड अदाकारा परिणीति चोपड़ा ते आम आदमी पार्टी दे नेता राघव चड्ढा लंबे समय तो सुर्खियां विच ने। दोहां दे जल्द ही व्याह करन दीआं अफवाहां उड़दीआं दिखाई दे रहीआं ने। हालांकि जोड़े ने अजे तक अपने रिश्ते की पुष्टि नहीं की है। इस दे नाल ही एक ताज़ा इंटरव्यू दौरान आप नेता राघव ने परिणीति नाल व्याह दीआं अफवाहां ते चुप्पी तोड़ी है। दरअसल एक न्यूज़ चैनल नूं दित्ते इंटरव्यू दौरान राघव चड्ढा तो पुछया गया सी कि परिणीति नूं लै के काफ़ी चर्चा है। पहला तो राघव ये सुन के शर्माया ते फिर हस के कहा अज जश्न मनाओ कि आम आदमी पार्टी राष्ट्रीय पार्टी बन गई है अते कई सारे होर जश्न मनाउण दा मौका भी तुहानू आवेगा। इस दे नाल ही जदों एक होर न्यूज़ चैनल ने भी राघव नूं परिणीति बारे यही सवाल पुछया तो राघव ने कहा मैं तुहानू दसांगा असी इस ते एक वखरा इंटरव्यू करांगे। इस दौरान परिणीति लंदन दी यात्रा तो मुंबई वापसी करदी दिखाई दित्ती। अदाकारा नूं मंगलवार दोपहर मुंबई एयरपोर्ट ते भी स्पॉट कीता गया सी। परिणीति एंड राघव अपने रिश्ते दी पुष्टि नहीं कर रहे ने पर हाल ही दे विच गायक ते अभिनेता हाड़ी संधु ने एक इंटरव्यू विच जोड़े दे रिश्ते दी पुष्टि कीती है ते कहा कि परिणीति अते राघव जल्द ही व्याह करन जा रहे ने। दूजे पासे आम आदमी पार्टी दे नेता संजीव अरोड़ा ने भी हाल ही च राघव अते परिणीति नूं ट्वीट ते उन्हां दे रिश्ते लई वधाईयां दित्तियां सी। वल हुण इह आउण वाला समां ही दसेगा कि इस गल दे विच किन्नी सच्चाई है। ਸ਼ਿਕਾਲ ਮੈਂ ਸਿਮਰਨ ਫੈਕਟ ਨਿਊਜ਼ ਬਾਲੀਵੁੱਡ ਚਿੰਗਾਰ ਦੇ ਵਿੱਚ ਤੁਹਾਡੇ ਸਭ ਦਾ ਸਵਾਗਤ ਕਰਦੀ ਹੈ। ਗੱਲ ਕਰਦੇ ਹਾਂ ਪਰਿਣੀਤੀ ਚੋਪੜਾ ਐਂਡ ਰਾਘਵ ਚੱਡਾ ਦੀ। ਤਾਂ ਦੋਵਾਂ ਦੇ ਵਿਆਹ ਨੂੰ ਲੈ ਕੇ ਤੇ ਉਹਨਾਂ ਦੀ ਇੰਗੇਜਮੈਂਟ ਨੂੰ ਲੈ ਕੇ ਕਾਫੀ ਅਟਕਲਾਂ ਲਗਾਈਆਂ ਜਾ ਰਹੀਆਂ ਸੀ। ਵੈਲ ਹਾਲ ਫਿਲਹਾਲ ਇਹ ਅਫਵਾਹਾਂ ਫੈਲਦੀਆਂ ਦਿਖਾਈ ਦਿੱਤੀਆਂ ਕਿ ਦੋਵੇਂ ਸ਼ਾਇਦ ਇੱਕ ਦੂਸਰੇ ਨੂੰ ਡੇਟ ਕਰ ਰਹੇ ਨੇ ਤੇ ਜਲਦ ਹੀ ਵਿਆਹ ਦੇ ਬੰਧਨ ਵਿੱਚ ਬੱਧ ਸਕਦੇ ਨੇ। ਦੋਵਾਂ ਤੋਂ ਮੀਡੀਆ ਨੇ ਕਈ ਵਾਰ ਸਵਾਲ ਪੁੱਛੇ ਪਰ ਦੋਵਾਂ ਨੇ ਇਸ ਨੂੰ ਨਜ਼ਰਅੰਦਾਜ਼ ਕੀਤਾ। ਹਾਲ ਫਿਲਹਾਲ ਇੱਕ ਇੰਟਰਵਿਊ ਦੇ ਵਿੱਚ ਰਾਘਵ ਚੱਡਾ ਨੇ ਪਹਿਲੀ ਵਾਰ ਆਪਣੇ ਤੇ ਪਰਿਣੀਤੀ ਦੇ ਰਿਲੇਸ਼ਨ ਨੂੰ ਲੈ ਕੇ ਤੋੜੀ ਹੈ ਚੁੱਪੀ। ਬਾਲੀਵੁੱਡ ਅਦਾਕਾਰਾ ਪਰਿਣੀਤੀ ਚੋਪੜਾ ਅਤੇ ਆਮ ਆਦਮੀ ਪਾਰਟੀ ਦੇ ਨੇਤਾ ਰਾਘਵ ਚੱਡਾ ਲੰਮੇ ਸਮੇਂ ਤੋਂ ਸੁਰਖੀਆਂ ਵਿੱਚ ਨੇ। ਦੋਹਾਂ ਦੇ ਜਲਦ ਹੀ ਵਿਆਹ ਕਰਨ ਦੀਆਂ ਅਫਵਾਹਾਂ ਉੱਡਦੀਆਂ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਜੋੜੇ ਨੇ ਅਜੇ ਤੱਕ ਆਪਣੇ ਰਿਸ਼ਤੇ ਦੀ ਪੁਸ਼ਟੀ ਨਹੀਂ ਕੀਤੀ ਹੈ। ਇਸ ਦੇ ਨਾਲ ਹੀ ਇੱਕ ਤਾਜ਼ਾ ਇੰਟਰਵਿਊ ਦੌਰਾਨ ਆਪ ਨੇਤਾ ਰਾਘਵ ਨੇ ਪਰਿਣੀਤੀ ਨਾਲ ਵਿਆਹ ਦੀਆਂ ਅਫਵਾਹਾਂ ਤੇ ਚੁੱਪੀ ਤੋੜੀ ਹੈ। ਦਰਅਸਲ ਇੱਕ ਨਿਊਜ਼ ਚੈਨਲ ਨੂੰ ਦਿੱਤੇ ਇੰਟਰਵਿਊ ਦੌਰਾਨ ਰਾਘਵ ਚੱਡਾ ਤੋਂ ਪੁੱਛਿਆ ਗਿਆ ਸੀ ਕਿ ਪਰਿਣੀਤੀ ਨੂੰ ਲੈ ਕੇ ਕਾਫੀ ਚਰਚਾ ਹੈ। ਪਹਿਲਾਂ ਤਾਂ ਰਾਘਵ ਇਹ ਸੁਣ ਕੇ ਸ਼ਰਮਾਇਆ ਤੇ ਫਿਰ ਹੱਸ ਕੇ ਕਿਹਾ ਅੱਜ ਜਸ਼ਨ ਮਨਾਓ ਕਿ ਆਮ ਆਦਮੀ ਪਾਰਟੀ ਰਾਸ਼ਟਰੀ ਪਾਰਟੀ ਬਣ ਗਈ ਹੈ ਅਤੇ ਕਈ ਸਾਰੇ ਹੋਰ ਜਸ਼ਨ ਮਨਾਉਣ ਦਾ ਮੌਕਾ ਵੀ ਤੁਹਾਨੂੰ ਆਵੇਗਾ। ਇਸ ਦੇ ਨਾਲ ਹੀ ਜਦੋਂ ਇੱਕ ਹੋਰ ਨਿਊਜ਼ ਚੈਨਲ ਨੇ ਵੀ ਰਾਘਵ ਨੂੰ ਪਰਿਣੀਤੀ ਬਾਰੇ ਇਹੀ ਸਵਾਲ ਪੁੱਛਿਆ ਤਾਂ ਰਾਘਵ ਨੇ ਕਿਹਾ ਮੈਂ ਤੁਹਾਨੂੰ ਦੱਸਾਂਗਾ ਅਸੀਂ ਇਸ ਤੇ ਇੱਕ ਵੱਖਰਾ ਇੰਟਰਵਿਊ ਕਰਾਂਗੇ। ਇਸ ਦੌਰਾਨ ਪਰਿਣੀਤੀ ਲੰਡਨ ਦੀ ਯਾਤਰਾ ਤੋਂ ਮੁੰਬਈ ਵਾਪਸੀ ਕਰਦੀ ਦਿਖਾਈ ਦਿੱਤੀ। ਅਦਾਕਾਰਾ ਨੂੰ ਮੰਗਲਵਾਰ ਦੁਪਹਿਰ ਮੁੰਬਈ ਏਅਰਪੋਰਟ ਤੇ ਵੀ ਸਪੌਟ ਕੀਤਾ ਗਿਆ ਸੀ। ਪਰਿਣੀਤੀ ਐਂਡ ਰਾਘਵ ਆਪਣੇ ਰਿਸ਼ਤੇ ਦੀ ਪੁਸ਼ਟੀ ਨਹੀਂ ਕਰ ਰਹੇ ਨੇ ਪਰ ਹਾਲ ਹੀ ਦੇ ਵਿੱਚ ਗਾਇਕ ਅਤੇ ਅਭਿਨੇਤਾ ਹਾੜੀ ਸੰਧੂ ਨੇ ਇੱਕ ਇੰਟਰਵਿਊ ਵਿੱਚ ਜੋੜੇ ਦੇ ਰਿਸ਼ਤੇ ਦੀ ਪੁਸ਼ਟੀ ਕੀਤੀ ਹੈ ਤੇ ਕਿਹਾ ਕਿ ਪਰਿਣੀਤੀ ਅਤੇ ਰਾਘਵ ਜਲਦ ਹੀ ਵਿਆਹ ਕਰਨ ਜਾ ਰਹੇ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਨੇਤਾ ਸੰਜੀਵ ਅਰੋੜਾ ਨੇ ਵੀ ਹਾਲ ਹੀ 'ਚ ਰਾਘਵ ਅਤੇ ਪਰਿਣੀਤੀ ਨੂੰ ਟਵੀਟ ਤੇ ਉਹਨਾਂ ਦੇ ਰਿਸ਼ਤੇ ਲਈ ਵਧਾਈਆਂ ਦਿੱਤੀਆਂ ਸੀ। ਵੈਲ ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ।